आइल्स की तैयारी करते पे तो राइटिंग मॉड्यूल चो पता नहीं लगता कि टास्क टू किस तरह लिखना है, पहली लाइन तो किवें स्टार्ट करना है, या साढ़े पांच बैंड स्कोर ऑलरेडी लैके बैठे हुए हैं तो सिर्फ दौड़ लगी है कि कितने ना कि किस तरह भी करके मेरे छे बैंड आ जाए। कोई गल नहीं, जे ये वीडियो तो शुरू तो लैके एंड तक वेख ली दैन तुहानू छे ते छड्डो तो ही आराम नाल सत्त बैंड प्लस भी जा सकते जी। तो ये मैं इस तरह नहीं गल करता पाया, ये प्रूफ भी हैगा आ, तो रीसेंट बच्चों ने स्कोर शेयर करके तुहाडे नाल ही मैं शेयर कर दिना। राइटिंग चो सैवन बैंड आए बच्चों के स्क्रीन पर तुम वेख सकते जे। तो मैं ये चीज़ तां कह रहा क्योंकि ऑलरेडी ये चीज़ प्रूफ हो चुकी है। तो जेकर तुसी ये वीडियो बड़े ध्यान नाल वेख ली, एक चीज़ यकीन करके जाणो कि तुहानू जे दौड़ लगी है ना सिर्फ छे बैंड की राइटिंग चो, वह 100% आ जाएंगे। तो जेकर सिर्फ तुम इन चीज़ों फॉलो कर लो, कि उम्मीद करना है तुसी वीडियो नू बिना स्किप किए शुरू तो लैके एंड तक वेखोगे तो सारिया चीज़ों नू समझोगे तो अप्लाई करोगे तो बैंड स्कोर लै जाओगे। वेखो मैं इधर उधर दी गल्लां करके तुहानू ज़्यादा फसाऊंगा नहीं, ना मैं कहूँगा वोकैबलरी वाले रट्टे च पाओ, क्योंकि मैं वोकैबलरी वाले तुहानू पल्ले जान ही नहीं देना। उस तों पहले तुहानू वधिया तरीके नाल दस देना कि तुसी राइटिंग टास्क टू किवें वधिया तरीके नाल लिख सकदे जे, बट शर्त है कि दसूंगा पार्ट्स दे विच, क्योंकि मैं एक ऑलरेडी वीडियो बनाई तो ही उहनू ज़्यादा रिस्पोंस नहीं दिता, बट वह वीडियो बहुत वधिया ही। तो जेकर तुम वीडियो वेखनी तो आई बटन च लिंक है, जाके वेखो चैनल से तुम्हें मिल जानी हो। पर यह वीडियो भी मिस ना करो क्योंकि इंट्रोडक्शन की पहली लाइन तो तुम्हें अज मैं लिखना सिखाऊंगा। सो ज्यादा गल्लां ना करते हुए वीडियो की शुरुआत करते हैं। चैनल में सबसक्राइब जरूर कर लो यार, पहला सबसक्राइब कर लो, बैल आइकन पर क्लिक कर लो। यही तो चीज़ है तुहाडे लई, मेहनत करदा आ तुहाडे लई कंटेंट बनाउंदा आ, जे तुसीं सबसक्राइब नहीं करोगे फिर चंगी गल नहीं है। ठीक है, सबसक्राइब कर लो, बैल आइकन ते क्लिक कर लो, तो शेयर जरूर करो चैनल नूं। ते आओ हुण मैं तुहानूं स्टेटमेंट समझाउंदा आ ते राइटिंग टास्क टू इंट्रोडक्शन लिखनी सिखाउंदा आ। स्टेटमेंट तुसीं वाइट बोर्ड ते वेख सकदे जे। सब तो पहली चीज़ तुसीं की करनी आ, ऐसे नूं आइडेंटिफाई करना है किहड़ा ऐसे आ, जिवें कि स्टेटमेंट है इंपलॉयज आर द बैकबोन ऑफ एनी ऑर्गेनाइजेशन, सो वट इंपलॉयर शुड डू टू इनक्रीज द प्रोडक्टिविटी ऑफ इंपलॉयज। ठीक है, ये स्टेटमेंट की है, यह डायरैक्ट क्वेश्चन टाइप। ठीक है, यह डायरैक्ट क्वेश्चन टाइप। पहला सब तो पहला अपनी जिम्मेवारी यह है कि ऐसे की स्टेटमेंट को एनालाइज करिए कि यह क्वेश्चन टाइप है कि अकॉर्डिंगली आप बॉडी पैराग्राफ डिजाइन करा। दूसरी चीज, घट्टो घट स्टेटमेंट को तीन वारी पढ़ना। आप तीन वारी क्यों कह रहे हैं कि आप कई बार की करते कोई पार्ट मिस कर जाने या आप चंगी तरह समझ नहीं पाते तो अपने आइडियाज नहीं बनते। ठीक है, स्टेटमेंट को किस तरह पढ़ना वेखो की कह रहा हो। इंपलॉयज आर द बैकबोन ऑफ एनी ऑर्गेनाइजेशन, एक पार्ट हो गया आ, कहिंदा जिहड़े इंपलॉयज होंदे आ उह बैकबोन होंदे आ ऑर्गेनाइजेशन दी, मतलब रीढ़ की हड्डी होंदी है किसी भी ऑर्गेनाइजेशन की, किसी भी कंपनी की। ठीक है, अद्धा पोर्शन समझ लग गया। उस तो बाद उन्हें कहा सो वट इंपलॉयर शुड डू टू इनक्रीज द प्रोडक्टिविटी ऑफ इंपलॉयज, और कहिंदा इंपलॉयर नूं जिहड़ा वा उह की करना चाहिए वा कि वह अपने स्टाफ की, मतलब जो थले काम कर रहा वा उसकी प्रोडक्टिविटी, मतलब वो काम होर शिद्दत ना करे, उन्होंने उसके लिए की करना चाहिए वा। सो बेसिकली इतों लैके इतों तक सिर्फ यदा कोई लेना देना नहीं, सिर्फ एक जनरल स्टेटमेंट आ, टास्क रिस्पोंस अपना लुकया आ स्टेटमेंट के। कई बच्चे उपर वो वाले पोर्शन के कन्फ्यूज हो जाते। सो उन्हें पूछा बेसिकली कि इंपलॉयर जो हों उन्हू की करना चाहिए वा कि अपना जो स्टाफ आर वध चढ़ के जोड़ा वो काम करे। ठीक है, हुण वेखो की है पहला, यह स्टेटमेंट आपां नूं जनरल स्टेटमेंट दित्ती, अपना टास्क रिस्पोंस आ वा, इहदे ते सारा ऐसे चलना है। हुण आपां नूं चाहे 5 मिनट लग जाण 6 लग जाण, पहला आपां ऐसे करांगे प्लैन, ऐसे प्लैनिंग तो बाद आपां लिखना शुरू करांगे। तो इंट्रोडक्शन दे विच किवें तुसीं अपना पॉइंट जिहड़ा तुसीं अगे मैनशन करना किवें दे सकदे जी, वह सारिया चीज़ां मैं तुहानूं दसूंगा, बट स्किप ना करियो यार। ठीक है, बड़ी मेहनत नाल वीडियो बना रहा तुहाडे वास्ते ते बड़ी क्लैरिटी नाल तुहानूं दस रहा। ठीक है, सो तुसीं की करना आ, सब तो पहली चीज़ कि अपने पॉइंट बनाने हैं बॉडी पैराग्राफ 1 ते बॉडी पैराग्राफ 2। हुण वेखो जेकर तुसीं ऐसे प्लैन करोगे पहला तां ही तुसीं अपने ऐसे नूं सही तरीके दे नाल राइट डाउन कर सकते जी। हुण एक पॉइंट मेरे दिमाग च आ गया, कई स्टूडेंट के दिमाग चों अच्छा पॉइंट आ गया, चल लिखते हैं दूसरा आपां बाद च सोचांगे। इत्थे जाके जो ब्रेक लग जाती है ना तो फिर राइटिंग लिखण दे विच सिर्फ अपने को 5 मिनट बचते हैं, तो फिर अपने दिमाग के उत्ते चीज़ स्ट्रैस आ जाता तो फिर आप जो भी आता दिमाग चो लिख दें। इस तरह कभी नहीं करना, जदों कि जगह पर जाना हो आप पहले एड्रैस फाइंड आउट करते हैं फिर उस डायरेक्शन आप फॉलो करते हैं तो फिर आप अपनी डेस्टिनेशन पर पहुँचते हैं। सिमिलरली इस केस के भी इस तरह ही होगा कि तुम्हें की करना है, पहले सोचना। हूँ वेखो बच्चे कहते सर आइडियाज़ किवें आन, आइडियाज़ यार किसी बुक तो नहीं आने, प्रैक्टिस करके आने, स्टेटमेंट वक्रिया लिखन के नाल आने, किसी बुक के आइडियाज़ नहीं तुम्हें मिलने।
ਹੁਣ ਇੰਪਲੋਇਰ ਕੌਣ ਹੁੰਦਾ ਆ ਇੰਪਲੋਇਰ ਹੁੰਦਾ ਜਿਹੜਾ ਜੌਬ ਦਿੰਦਾ ਆ ਤੇ ਇੰਪਲੋਈਜ਼ ਕੌਣ ਹੁੰਦੇ ਜਿਹੜੇ ਉਹਦੇ ਥੱਲੇ ਕੰਮ ਕਰਦੇ ਆ ਠੀਕ ਆ ਹੁਣ ਵੇਖੋ ਤੁਸੀਂ ਆਪਣੇ ਆਪ ਤੇ ਲੈ ਜਾਓ ਕਿ ਤੁਸੀਂ ਇੱਕ ਕੰਪਨੀ ਥੱਲੇ ਕੰਮ ਕਰਦੇ ਪਏ ਜੇ ਤੇ ਤੁਸੀਂ ਆਪਣੀ ਕੰਪਨੀ ਦੇ ਲਈ ਕੰਮ ਜ਼ਿਆਦਾ ਕਿਉਂ ਕਰੋਗੇ ਕਿਉਂ ਉਹਦੇ ਲਈ ਜਿਹੜਾ ਜ਼ਿਆਦਾ ਇਮਾਨਦਾਰ ਹੋਵੋਗੇ ਕਿਉਂ ਕਰੋਗੇ ਕੋਈ ਇੱਕ ਰੀਜ਼ਨ ਆਪਾਂ ਕੰਮ ਕਾਹਦੇ ਵਾਸਤੇ ਕਰਦੇ ਹਾਂ ਉਹ ਚੀਜ਼ ਨੂੰ ਆਪਣੇ ਆਪ ਤੇ ਲੈ ਜਾ ਕਰੋ ਆਪਾਂ ਕੰਮ ਕਾਹਦੇ ਵਾਸਤੇ ਕਰਦੇ ਹਾਂ ਇੰਪਲੋਈ ਕੰਮ ਕਾਹਦੇ ਵਾਸਤੇ ਕਰਦਾ ਪੈਸੇ ਵਾਸਤੇ ਸੋ ਪਹਿਲਾਂ ਕੀ ਕਾਰਨ ਆ ਕਿ ਇੰਪਲੋਇਰ ਨੂੰ ਕੀ ਕਰਨਾ ਚਾਹੀਦਾ ਵਾ ਪਹਿਲਾ ਪੁਆਇੰਟ ਆ ਗਿਆ ਆਪਣੇ ਕੋਲ ਇਨਕਰੀਜ਼ ਦੇਅਰ ਵੇਜਿਸ ਹੁਣ ਕਈ ਬੱਚੇ ਕਹਿਣਗੇ ਸੈਲਰੀਜ਼ ਤੁਸੀਂ ਲਿਖ ਸਕਦੇ ਨੋਰਮਲ ਹੈ ਵੇਜਿਸ ਵੀ ਲਿਖ ਲਓ ਜ਼ਿਆਦਾ ਵਧੀਆ ਵਰਡ ਹੋ ਜਾਊਗਾ ਥੋੜ੍ਹਾ ਫਾਰਮਲ ਹੋ ਜਾਊਗਾ ਠੀਕ ਹੈ ਹੁਣ ਇੱਥੇ ਕਹਿਣਗੇ ਸਰ ਜੀ 2.1 ਚ ਦਈਏ ਕਿ 2.1 ਚ ਦਈਏ ਜੇ ਮੈਂ ਇੱਕ ਚੀਜ਼ ਤੁਹਾਨੂੰ ਕਲੀਅਰ ਕਰਦਾ ਇਹ ਬੜੇ ਮਿੱਥ ਬਣੇ ਹੋਏ ਜੇ ਮੰਨ ਲਓ ਪੇਪਰ ਦੇ ਵਿੱਚ ਤੁਹਾਨੂੰ ਇੱਕ ਆਈਡੀਆ ਆ ਗਿਆ ਦੂਸਰਾ ਕੋਈ ਇਹਨੂੰ ਜਸਟੀਫਾਈ ਕਰਨ ਲਈ ਆਈਡੀਆ ਨਹੀਂ ਆਉਂਦਾ ਪਿਆ ਦੈਨ ਹੱਥ ਤੇ ਹੱਥ ਰੱਖ ਕੇ ਆਪਾਂ ਬੈਠ ਨਹੀਂ ਸਕਦੇ ਇਸ ਕਰਕੇ ਜੇ ਆਈਡੀਆ ਇੱਕ ਆ ਗਿਆ ਇੱਕ ਆਈਡੀਆ 'ਚ ਐਕਸਪਲੇਨ ਕਰ ਦਿਓ ਦੂਸਰਾ ਆਈਡੀਆ 'ਚ ਐਕਸਪਲੇਨ ਕਰ ਦਿਓ ਦੈਟਸ ਇਟ ਤੁਹਾਨੂੰ ਜਿਹੜਾ ਜੋ ਮਰਜ਼ੀ ਰੌਲਾ ਪਾਈ ਜਾਵੇ ਤੁਸੀਂ ਇਸ ਤਰ੍ਹਾਂ ਕਰ ਲਓ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਉਹਨੂੰ ਤੁਹਾਡੇ ਐਸੇ 'ਚੋਂ ਕੁਆਲਿਟੀ ਚਾਹੀਦੀ ਹੈ ਨਾਟ ਕੁਆਂਟਿਟੀ ਸੈਕਿੰਡ ਮੰਨ ਲਓ ਇੱਕ ਤੇ ਸੈਲਰੀ ਵਧਾ ਦਿੱਤੀ ਹੁਣ ਦੂਸਰਾ ਪੁਆਇੰਟ ਉਹਨੂੰ ਕੀ ਕਰੇ ਹੁਣ ਬੀਪੀ 2 ਚ ਕੀ ਲਿਖਾਂਗੇ ਆਪਾਂ ਠੀਕ ਆ ਦੂਸਰੇ ਬੀਪੀ ਦੇ ਵਿੱਚ ਆਪਾਂ ਕੀ ਲਿਖ ਸਕਦੇ ਹਾਂ ਅੱਛਾ ਹੋਰ ਦੂਸਰਾ ਕੰਮ ਕੀ ਕਰੇ ਕਿ ਜਿਹੜਾ ਸਟਾਫ ਆ ਜਿਹੜਾ ਜੇ ਮੰਨ ਲਓ ਤੁਸੀਂ ਜੇ ਸਟਾਫ ਜੇ ਤੁਸੀਂ ਕੰਮ ਹੋਰ ਕਿਉਂ ਕਰੋਗੇ ਮੰਨ ਲਓ ਇੱਕ ਤਾਂ ਤੁਹਾਡੀ ਸੈਲਰੀ ਵਧਾ ਦਿੱਤੀ ਉਹਨੇ ਦੂਸਰਾ ਉਹ ਕੰਪਨੀ ਤੁਹਾਨੂੰ ਜਿਵੇਂ ਕਹਿ ਸਕਦੇ ਕਿ ਰਿਵਾਰਡਸ ਦੇਵੇ ਪ੍ਰਮੋਸ਼ਨ ਦੇਵੇ ਮਤਲਬ ਤੁਹਾਨੂੰ ਕਿਸੇ ਵੀ ਚੀਜ਼ ਦਾ ਟਾਸਕ ਮਿਲਿਆ ਹੋਵੇ ਤੁਸੀਂ ਸੋਚੋ ਕਿ ਆਹ ਚੀਜ਼ ਮੈਂ ਕੰਪਲੀਟ ਕਰੂੰਗਾ ਤੇ ਫਿਰ ਮੇਰੀ ਜਿਹੜੀ ਪੋਸਟ ਉੱਪਰ ਹੋ ਜਾਊਗੀ ਉਹਦੇ ਨਾਲ ਕੀ ਹੋਊਗਾ ਤੁਹਾਡੀ ਰੈਪੂਟੇਸ਼ਨ ਵੱਧ ਜਾਊਗੀ ਤੁਹਾਡੀ ਸੈਲਰੀ ਵੀ ਇਨਕਰੀਜ਼ ਹੋ ਜਾਊਗੀ ਜਿਹੜਾ ਕਿ ਆਪਾਂ ਆਲਰੇਡੀ ਪੁਆਇੰਟ ਦੱਸ ਚੁੱਕੇ ਹਾਂ ਠੀਕ ਆ ਤੁਸੀਂ ਇੱਥੇ ਲਿਖ ਸਕਦੇ ਆ ਰਿਵਾਰਡਸ ਜਾਂ ਗਿਵਿੰਗ ਰਿਵਾਰਡਸ ਲਿਖ ਸਕਦੇ ਆ ਪਲੱਸ ਪ੍ਰੋਮੋਸ਼ਨਸ ਬੋਨਸ ਇਹ ਵੀ ਲਿਖ ਸਕਦੇ ਆ ਮੇਨ ਪੁਆਇੰਟ ਦੱਸਦਾ ਪਿਆ ਜੇ ਆਪਾਂ ਹੋਰ ਵੀ ਬੜੇ ਪੁਆਇੰਟ ਲਿਖ ਸਕਦੇ ਹਾਂ ਠੀਕ ਆ ਜੇ 3 ਪੁਆਇੰਟ ਦੇਣੇ 4 ਪੁਆਇੰਟ ਦੇਣੇ ਆਪਾਂ ਉਹ ਵੀ ਲਿਖ ਸਕਦੇ ਬਟ ਬੇਸਿਕਲੀ ਆਪਾਂ 2 ਲੈ ਕੇ ਚੱਲਦੇ ਹਾਂ ਤੁਹਾਨੂੰ ਸਮਝਾਉਣ ਵਾਸਤੇ ਤੁਸੀਂ 2 ਇਹ 'ਚ ਵੀ ਐਕਸਪਲੇਨ ਕਰ ਸਕਦੇ ਜੇ 2 ਇਹਦੇ 'ਚ ਵੀ ਐਕਸਪਲੇਨ ਕਰ ਸਕਦੇ ਜੇ ਬਟ ਜੇ ਨਹੀਂ ਮਿਲਦਾ ਪਿਆ ਦੈਨ ਇੱਕ ਇੱਕ ਪੁਆਇੰਟ ਹੈਗੇ ਆ ਦੈਨ ਟਾਈਮ ਨਾ ਵੇਸਟ ਕਰਿਓ ਇਹਨਾਂ ਦੋਵਾਂ ਨੂੰ ਪ੍ਰੂਫ ਕਰ ਦਿਓ ਪ੍ਰੂਫ ਕਿਵੇਂ ਕਰਨਾ ਮੈਂ ਆਲਰੇਡੀ ਦੱਸ ਚੁੱਕਾ ਹੁਣ ਮੈਂ ਤੁਹਾਨੂੰ ਦੱਸਦਾ ਇਹਦੀ ਇੰਟਰੋਡਕਸ਼ਨ ਵਧੀਆ ਤਰੀਕੇ ਦੇ ਨਾਲ ਕਿਵੇਂ ਲਿਖਣੀ ਆ ਵਿਦਆਊਟ ਇਹਨਾਂ ਗੱਲਾਂ ਦੇ ਵਿੱਚ ਫਸੇ ਕਿ ਇਨ ਦਾ ਮਾਡਰਨ ਐਰਾ ਇਨ ਦਾ ਕੰਟੈਂਪਰਰੀ ਐਰਾ ਠੀਕ ਹੈ ਜਿਵੇਂ ਕੋਈ ਵੀ ਕਹਿ ਦਈਏ ਕਿ ਲਾਈਕ ਇੰਪਲੋਈਜ਼ ਆਰ ਵੈਰੀ ਇੰਪੋਰਟੈਂਟ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਲਿਖਣੀਆਂ ਕਿਵੇਂ ਇੱਕ ਵਧੀਆ ਤਰੀਕੇ ਨਾਲ ਮੈਚਿਓਰ ਇੰਟਰੋਡਕਸ਼ਨ ਲਿਖਣੀ ਆ ਤੇ ਇਹ ਪੁਆਇੰਟ ਕਿਵੇਂ ਮੈਂਸ਼ਨ ਕਰਨੇ ਆਪਣੇ ਬੈਂਡ ਸਕੋਰ ਇੰਪਰੂਵ ਕਰਨ ਵਾਸਤੇ ਆਓ ਤੁਹਾਨੂੰ ਮੈਂ ਇੰਟਰੋਡਕਸ਼ਨ ਲਿਖਣੀ ਸਿਖਾਵਾਂ ਲਓ ਵੀ ਇਹ ਰਹੀ ਤੁਹਾਡੀ ਇੰਟਰੋਡਕਸ਼ਨ ਕਿਵੇਂ ਆਪਾਂ ਉਹ 3 ਲਾਈਨਾਂ ਨੂੰ ਜਸਟ ਕਿਸ ਤਰ੍ਹਾਂ ਬੜੇ ਸਿੰਪਲ ਵੇ ਦੇ ਨਾਲ ਇੱਕ 7 ਬੈਂਡ ਸਕੋਰ ਵਾਲੀ ਇੰਟਰੋਡਕਸ਼ਨ ਆਪਾਂ ਕਹਿ ਸਕਦੇ ਹਾਂ 7 ਬੈਂਡ ਸਕੋਰ ਇਹ ਨਹੀਂ ਕਿ ਇੰਟਰੋਡਕਸ਼ਨ ਵੇਖ ਕੇ ਤੁਹਾਨੂੰ ਉਹ 7 ਬੈਂਡ ਦੇ ਦੂਗਾ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ 7 ਬੈਂਡ ਐਸੇ ਜਿਹੜੇ ਹੁੰਦੇ ਆ ਉਹਦੇ ਵਿੱਚ ਕਲੈਰਿਟੀ ਆਫ ਥਾਟ ਕਿਸ ਤਰ੍ਹਾਂ ਦਿੱਤਾ ਹੁੰਦਾ ਮੈਂ ਤੁਹਾਨੂੰ ਮੈਂਸ਼ਨ ਕਰਦਾ ਹਾਂ ਵੇਖੋ ਸਟਾਰਟ ਕਿਵੇਂ ਕੀਤਾ ਹੁਣ ਕਈ ਬੱਚੇ ਕਹਿਣਗੇ ਸਰ ਜੀ ਸੈਂਟੈਂਸ ਫਾਰਮੇਸ਼ਨ ਦੱਸ ਦਿਓ ਵੇਖੋ ਸਟਾਰਟ ਕਰੋ ਪੈਸਿਵ ਟੈਂਸ ਤੋਂ ਕਿ ਉਹਨੂੰ ਪਹਿਲਾਂ ਹੀ ਪਤਾ ਲੱਗ ਜੇ ਕਿ ਹਾਂ ਬੱਚੇ ਨੂੰ ਪੈਸਿਵ ਟੈਂਸ ਵੀ ਜਿਹੜੇ ਆ ਆਉਂਦੇ ਆ ਸਟਾਰਟਿੰਗ ਸਿੰਪਲ ਇਹਦੇ ਨਾਲ ਕਿ ਪਲੇਜ਼ ਐਨ ਇੰਪੋਰਟੈਂਟ ਰੋਲ ਉਹ ਚੀਜ਼ ਬਿਲਕੁਲ ਠੀਕ ਨਹੀਂ ਹੁਣ ਵੇਖੋ ਮੈਂ ਕੀਤਾ ਕੀ ਹੈ ਇਟ ਇਜ਼ ਆਫਨ ਸੈਡ ਦੈਟ ਕਹਿੰਦਾ ਅਕਸਰ ਕਿਹਾ ਜਾਂਦਾ ਵਾ ਇੰਪਲੋਈਜ਼ ਨੂੰ ਮੈਂ ਕੀ ਕਰਤਾ ਸਟਾਫ ਨਾਲ ਦੀ ਨਾਲ ਵੋਕੈਬਲਰੀ ਦੱਸੀ ਜਾਂਦਾ ਕਿ ਕਿਸ ਤਰ੍ਹਾਂ ਉਹਨੂੰ ਬਿਲਕੁਲ ਸਿੰਪਲ ਵਰਡ ਦੇ ਨਾਲ ਆਪਾਂ ਚੇਂਜ ਕੀਤਾ ਕੋਈ ਜ਼ਿਆਦਾ ਹਾਈ ਪ੍ਰੋਫਾਈਲ ਵੋਕੈਬਲਰੀ ਨਹੀਂ ਯੂਜ਼ ਕੀਤੀ ਸਟਾਫ ਆਫ ਐਨੀ ਆਰਗੇਨਾਈਜੇਸ਼ਨ ਐਂਡ ਫਰਮ ਇਜ਼ ਐਕਸਟ੍ਰੀਮਲੀ ਇੰਪੋਰਟੈਂਟ ਫਾਰ ਇਟਸ ਗਰੋਥ ਠੀਕ ਹੈ ਉਹ ਕਹਿੰਦਾ ਅਕਸਰ ਹੀ ਕਿਹਾ ਜਾਂਦਾ ਕਿ ਜਿਹੜਾ ਸਟਾਫ ਹੁੰਦਾ ਵਾ ਕਿਸੇ ਵੀ ਆਰਗੇਨਾਈਜੇਸ਼ਨ ਦਾ ਉਹ ਬਹੁਤ ਜ਼ਿਆਦਾ ਇਹ ਜੇ ਕਿਤੇ ਵੈਰੀ ਲਿਖ ਦਿੰਦੇ ਬੱਚੇ ਕਿ ਵੈਰੀ ਇੰਪੋਰਟੈਂਟ ਆਪਾਂ ਲੱਗਾ ਐਕਸਟ੍ਰੀਮਲੀ ਇੰਪੋਰਟੈਂਟ ਇਹਨੂੰ ਉਹ ਜਗ੍ਹਾ ਤੇ ਆਪਾਂ ਸਰਟਨਲੀ ਵੀ ਕਹਿ ਸਕਦੇ ਸੀ ਐਕਸਟ੍ਰੀਮਲੀ ਇੰਪੋਰਟੈਂਟ ਫਾਰ ਇਟਸ ਗਰੋਥ ਹੁਣ ਵੇਖੋ ਇਸ ਤੋਂ ਬਾਅਦ ਜਸਟ ਨੂੰ ਮੈਂ ਪੈਰਾਫਰੇਜ਼ ਕੀਤਾ ਇੱਥੋਂ ਲੈ ਕੇ ਜੋ ਮੇਰੀ ਸਟੇਟਮੈਂਟ ਦਿੱਤੀ ਹੁਣ ਇੱਥੋਂ ਮੇਰਾ ਸ਼ੁਰੂ ਹੋ ਗਿਆ ਟਾਸਕ ਰਿਸਪੌਂਸ ਦੇ ਬੈਂਡ ਹੁੰਦੇ ਜੇ ਹੁਣ ਮੈਂ ਇੱਥੇ ਦੱਸਣ ਲੱਗਾ ਉਹਨੂੰ ਕਿ ਮੈਂ ਲਿਖਣਾ ਕੀ ਆ ਨੋਰਮਲ ਬੱਚੇ ਨੂੰ ਕੀ ਕਰਦੇ ਸਿੱਧਾ ਲਿਖ ਦਿੰਦੇ ਕਿ ਦਿਸ ਐਸੇ ਵਿਲ ਡਿਸਕਸ ਸਮ ਆਫ ਦਾ ਪੋਜ਼ਿਟਿਵ ਸਟੈਪਸ ਦੈਟ ਕੈਨ ਬੀ ਟੇਕਨ ਬਾਏ ਦਾ ਮੈਨੇਜਰਸ ਐਂਡ ਦਸ ਵਿਲ ਲੀਡ ਟੂ ਅ ਲੋਜੀਕਲ ਕਨਕਲੂਜਨ ਉਹਦੇ ਵਿੱਚ ਕੋਈ ਆਈਡੀਆ ਨਹੀਂ ਦੱਸਿਆ ਹੁੰਦਾ ਕਿ ਕਿਸ ਤਰ੍ਹਾਂ ਲਿਖਣਾ ਆ ਬਟ ਵੇਖੋ ਆਪਾਂ ਕਿਸ ਤਰ੍ਹਾਂ ਐਕਸਪਲੇਨ ਕੀਤਾ ਨਾਲ ਦੀ ਨਾਲ ਆਪਾਂ ਕਿਵੇਂ ਵਰਡਸ ਨੂੰ ਜਿਹੜਾ ਉਹ ਚੇਂਜ ਕੀਤਾ ਉਹ ਦੱਸਦਾ ਆ ਦਿਸ ਐਸੇ ਵਿਲ ਹਾਈਲਾਈਟ ਦੈਟ ਕਹਿੰਦਾ ਐਸੇ ਜਿਹੜਾ ਹਾਈਲਾਈਟ ਕਰੂਗਾ ਕਿ ਵਟ ਕਾਇੰਡ ਆਫ ਪੋਜ਼ਿਟਿਵ ਸਟੈਪਸ ਕਿ ਕਿਹੜੇ ਕਿਹੜੇ ਪੋਜ਼ਿਟਿਵ ਸਟੈਪਸ ਜਿਹੜੇ ਹੈਗੇ ਆ ਦੈਟ ਕੈਨ ਬੀ ਟੇਕਨ ਬਾਏ ਦਾ ਹਾਇਰ ਡੈਜ਼ਿਗਨੇਸ਼ਨ ਹੋਲਡਰਸ ਹਾਇਰ ਡੈਜ਼ਿਗਨੇਸ਼ਨ ਹੋਲਡਰਸ ਕੌਣ ਹੁੰਦੇ ਆ ਜਿਹਨਾਂ ਕੋਲ ਬੜੀ ਉੱਚੀ ਪਦਵੀ ਹੁੰਦੀ ਆ ਜਿਵੇਂ MD ਮੈਨੇਜਿੰਗ ਡਾਇਰੈਕਟਰ ਠੀਕ ਆ ਉਹਨੇ ਕੀ ਕਿਹਾ ਇੰਪਲੋਇਰਸ ਮੈਂ ਕੀ ਉਹਦੀ ਜਗ੍ਹਾ ਤੇ ਕਰ ਦਿੱਤਾ ਹਾਇਰ ਡੈਜ਼ਿਗਨੇਸ਼ਨ ਹੋਲਡਰਸ ਠੀਕ ਆ ਟੂ ਬਰਿੰਗ ਐਕੂਰੇਸੀ ਐਂਡ ਪਰਫੈਕਸ਼ਨ ਅਮੰਗ ਦੇਅਰ ਵਰਕਰਸ
ਉਹ ਕਹਿੰਦਾ ਕਿ ਜਿਹੜੇ ਹਾਈ ਡੈਜ਼ਿਗਨੇਸ਼ਨ ਹੋਲਡਰਸ ਹੁੰਦੇ ਆ ਕਿਹੜੇ ਕਿਹੜੇ ਪੋਜ਼ਿਟਿਵ ਸਟੈਪ ਲੈਣੇ ਚਾਹੀਦੇ ਆ ਉਹਨਾਂ ਨੂੰ ਕਿ ਉਹ ਆਪਣੇ ਜਿਹੜੇ ਇੰਪਲੋਇਰਸ ਆ ਉਹਨਾਂ ਵਿਚਕਾਰ ਐਕੂਰੇਸੀ ਜਾਂ ਪਰਫੈਕਸ਼ਨ ਲਿਆਉਣ ਵਾਸਤੇ ਕਿਹੜੀਆਂ ਚੀਜ਼ਾਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਕਿ ਉਹ ਪਰਫੈਕਸ਼ਨ ਨਾਲ ਕੰਮ ਕਰਨ, ਜ਼ਿਆਦਾ ਵਧੀਆ ਕੰਮ ਕਰਨ ਕੰਪਨੀ ਦੀ ਗਰੋਥ ਵਾਸਤੇ। ਵੇਖੋ ਮੈਂ ਸਾਰੇ ਵਰਡਸ ਨੂੰ ਚੇਂਜ ਕਰ ਦਿੱਤਾ, ਕੋਈ ਤੁਹਾਨੂੰ ਮੈਨੂੰ ਇੰਟਰੋਡਕਸ਼ਨ ਦੇ ਵਿੱਚ ਦੱਸੋ ਇਹੋ ਜਿਹਾ ਵਰਡ ਜਿਹਦਾ ਤੁਹਾਨੂੰ ਮਤਲਬ ਨਹੀਂ ਪਤਾ ਲੱਗਦਾ ਪਿਆ, ਤੇ ਤੁਸੀਂ ਜਿਹੜੇ ਸੈਂਟਰਾਂ 'ਚ ਪੜ੍ਹਦੇ ਜੇ ਉਹ ਤੁਹਾਨੂੰ ਕਿੰਨੇ ਕਿੰਨੇ ਵਰਡ ਲਿਖਾਉਂਦੇ ਆ, ਪਾਰਟੀਕੂਲਰ 10-10, 100-100, 50-50, 40-40 ਵਰਡ ਇਹ ਕੈਸੇ ਦੇ ਲਿਖਾ ਦਿੰਦੇ ਕਿ ਆਹ ਇੱਥੇ ਲਿਖਣਾ, ਇੱਥੇ ਲਿਖਣਾ, ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਆ। ਜਿੰਨਾ ਸਿੰਪਲ ਲਿਖੋਗੇ ਸਿਰਫ ਉਹਨੂੰ ਸਮਝ ਆਉਣੀ ਚਾਹੀਦੀ ਆ, ਤੁਹਾਡੇ ਬੈਂਡ ਸਕੋਰ ਵਧੀਆ ਆਉਣਗੇ। ਵੇਖੋ ਉਹ ਤੋਂ ਅੱਗੇ ਕੀ ਲਿਖਿਆ, ਮੰਗ ਦੇ ਵਰਕਰਸ ਸਚ ਐਜ਼। ਹੁਣ ਇੱਥੋਂ ਵੇਖੋ ਮੇਨ ਚੀਜ਼ ਕੀ ਹੈ, ਜਿਹੜੇ ਦੂਸਰੇ ਸਟੂਡੈਂਟ ਹੋਣਗੇ ਇੱਥੇ ਖਤਮ ਕਰਕੇ ਟੂ ਬਿਗਿਨ ਵਿਦ ਉਹਨਾਂ ਨੇ ਆਪਣਾ ਅਗਲਾ BB1 ਸ਼ੁਰੂ ਕਰ ਦੇਣਾ। ਬਟ ਮੈਂ ਇੱਥੇ ਐਗਜ਼ਾਮਿਨਰ ਨੂੰ ਜੋ ਪਹਿਲਾਂ ਸੋਚਿਆ ਸੀਗਾ ਕਿ ਮੈਂ ਆਹ ਪੁਆਇੰਟ ਲਿਖਣੇ ਆ, ਜੇਕਰ ਤੁਸੀਂ ਆਹ ਚੀਜ਼ ਇੱਥੇ ਮੈਂਸ਼ਨ ਕਰ ਦਿੱਤੀ ਦੈਨ ਐਗਜ਼ਾਮਿਨਰ ਡੈਫੀਨੇਟਲੀ ਮਜਬੂਰ ਹੋ ਜਾਊਗਾ ਤੁਹਾਨੂੰ 7 ਬੈਂਡ ਦੇਣ ਵਾਸਤੇ। ਤੇ ਆਪਣੇ 7 ਬੈਂਡ ਇਸ ਤਰ੍ਹਾਂ ਆਉਂਦੇ ਵੀ ਆ ਤੇ ਮੈਂ ਤੁਹਾਨੂੰ ਰਿਜ਼ਲਟ ਸ਼ੋਅ ਵੀ ਕਰਦਾ ਰਹਿਣਾ। ਮੈਂ ਫਿਰ ਤੁਹਾਨੂੰ ਵਾਰ ਵਾਰ ਕਹਿੰਦਾ ਕਿ ਹਵਾ 'ਚ ਆਪਾਂ ਗੱਲ ਨਹੀਂ ਕਰਦੇ, ਜਿਹੜੀ ਚੀਜ਼ ਪ੍ਰੂਫ ਨਾ ਮੈਂ ਦੱਸਦਾ ਹੁੰਦਾ ਤੁਹਾਨੂੰ ਆਲਰੇਡੀ ਮੈਂ ਦਿਖਾ ਵੀ ਚੁੱਕਾ ਸਕਰੀਨ ਦੇ ਉੱਤੇ ਰਿਜ਼ਲਟ ਬੱਚੇ ਦਾ, ਠੀਕ ਹੈ। ਤੁਸੀਂ ਇਹ ਤੋਂ ਬਾਅਦ ਨਾਲ ਕੀ ਲਿਖਣਾ ਕਿ ਕਿਹੜੇ ਪੋਜ਼ਿਟਿਵ ਸਟੈਪ, ਹੁਣ ਮੈਂ ਦੱਸ ਤੇ ਦਿੱਤੇ ਕਿਹੜੇ ਪੋਜ਼ਿਟਿਵ ਸਟੈਪ, ਬਟ ਅੱਗੇ ਉਹਨੂੰ ਮੈਂਸ਼ਨ ਵੀ ਕਰਨਾ ਆਪਾਂ। ਹੁਣ ਮੈਂ ਵੇਖੋ ਪੋਜ਼ਿਟਿਵ ਸਟੈਪ ਉਹਦੇ ਜਿਹੜੇ ਐਕਸਪਲੇਨ ਕਰਨੇ ਹੋ ਤੇ ਉਹਨੂੰ ਦੱਸਣਾ ਕਿ ਆਹ ਮੈਂ BP1 ਚ ਲਿਖੂੰਗਾ ਤੇ ਆਹ ਮੈਂ BP2 ਚ ਲਿਖੂੰਗਾ। ਸੱਚ ਐਜ਼ ਇਨਕਰੀਜ਼ ਦੇਅਰ ਵੇਜਸ, ਹੁਣ ਐਗਜ਼ਾਮਿਨਰ ਨੇ ਇਥੋਂ ਪੜ੍ਹ ਕੇ ਪਤਾ ਲੱਗ ਜਾਊਗਾ ਕਿ ਬੱਚੇ ਨੇ ਪਹਿਲੇ BP1 ਦੇ ਵਿੱਚ ਲਿਖਣਾ ਕਿ ਸੈਲਰੀ ਜਿਹੜੀ ਇਨਕਰੀਜ਼ ਕਰ ਦੇਣੀਆਂ ਚਾਹੀਦੀਆਂ ਆ, ਪਰ ਉਹ ਸੈਲਰੀਜ਼ ਇਨਕਰੀਜ਼ ਕਰਨੀਆਂ ਚਾਹੀਦੀਆਂ ਵਾ ਉਹਦਾ ਐਕਸਪਲੇਨੇਸ਼ਨ ਜਿਹੜੀ ਉਹ ਆਪਾਂ ਉੱਥੇ ਦੇਣੀ ਹੈ, ਉਹਦੀ ਜਸਟੀਫਿਕੇਸ਼ਨ, ਠੀਕ ਹੈ। ਉਸ ਤੋਂ ਬਾਅਦ ਉਹਨੇ ਕਿਹਾ ਐਂਡ ਪ੍ਰੋਵਾਈਡ ਰਿਵਾਰਡਸ, ਉਹਨਾਂ ਨੂੰ ਪ੍ਰੋਵਾਈਡ ਕਰਨੇ ਚਾਹੀਦੇ, ਰਿਵਾਰਡ ਦੇਣੇ ਚਾਹੀਦੇ ਆ, ਪ੍ਰਮੋਸ਼ਨਸ ਦੇਣੀਆਂ ਚਾਹੀਦੀਆਂ ਵਾ। ਤੇ ਕਹਿੰਦਾ ਸੋ ਔਨ, ਸਿੰਪਲ ਤੁਸੀਂ ਇਥੋਂ ਦਾ ਖਤਮ ਕਰਕੇ ਲਿਖ ਦੋਗੇ ਤਾਂ ਕੋਈ ਫਾਇਦਾ ਨਹੀਂ, ਜੇ ਪੁਆਇੰਟ ਨਾਲ ਇੱਥੇ ਮੈਂਸ਼ਨ ਕਰ ਦੋਗੇ ਦੈਨ ਐਗਜ਼ਾਮਿਨਰ ਨੂੰ ਪਹਿਲਾਂ ਤੁਹਾਡੀ ਸਟੇਟਮੈਂਟ ਜਿਹੜੀ ਕਲੀਅਰ ਹੋ ਜਾਊਗੀ ਕਿ ਤੁਸੀਂ ਸਾਰੇ ਐਸੇ ਦੇ ਵਿੱਚ ਲਿਖਣਾ ਕੀ ਆ। ਇਹਦੇ ਨਾਲ ਤੁਹਾਡੇ 2 ਫਾਇਦੇ ਹੋਣਗੇ, ਪਹਿਲੀ ਚੀਜ਼ ਇੱਕ ਤੇ ਤੁਹਾਨੂੰ ਟਾਸਕ ਰਿਸਪੌਂਸ ਦੇ ਪੂਰੇ ਬੈਂਡ ਮਿਲਣਗੇ, ਦੂਸਰੀ ਚੀਜ਼ ਤੁਹਾਨੂੰ CC ਦੇ ਵੀ ਪੂਰੇ ਬੈਂਡ ਮਿਲ ਗਏ, ਜਿਹਨੂੰ ਆਪਾਂ ਕੁਇਜ਼ਨ ਐਂਡ ਕੋਹਰੈਂਸ ਕਹਿ ਦਿੰਦੇ ਹਾਂ। ਉਹ ਕਿਸ ਤਰ੍ਹਾਂ, ਕਿਉਂਕਿ ਜੋ ਤੁਸੀਂ ਲਿਖੋਗੇ ਤੁਹਾਡੇ ਦਿਮਾਗ ਨੂੰ ਵੀ ਪਤਾ ਹੋਊਗਾ ਕਿ ਮੈਂ ਇਸੇ ਨੂੰ ਐਕਸਪਲੇਨ ਕਰਨਾ। ਕਈ ਬੱਚੇ ਕੀ ਕਰਦੇ ਆਈਡੀਆ ਤੇ ਆਈਡੀਆ ਚੜਾਇਆ ਹੁੰਦਾ, ਉਹਦਾ ਕੋਈ ਫਾਇਦਾ ਨਹੀਂ ਹੈ। ਪਰ ਜੇ ਤੁਸੀਂ ਇਸ ਤਰ੍ਹਾਂ ਲਿਖੋਗੇ ਤੁਹਾਨੂੰ ਪਤਾ ਹੋਊਗਾ ਕਿ ਮੈਂ ਸੈਲਰੀਜ਼ ਨੂੰ ਇਨਕਰੀਜ਼ ਕਰਨਾ ਤੇ ਪ੍ਰਮੋਸ਼ਨ ਨੂੰ ਇਨਕਰੀਜ਼ ਕਰਨਾ ਹੈ, ਦੈਨ ਤੁਹਾਡੇ CC ਦੇ ਬੈਂਡ ਵੀ ਪੂਰੇ ਮਿਲਣਗੇ। ਵਰਡ ਆਪਾਂ ਵੋਕੈਬਲਰੀ ਦੇ ਵਧੀਆ ਯੂਜ਼ ਕਰਨੇ ਹੋ, ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੱਤਾ ਹੈ। ਸੋ ਇਸ ਤਰ੍ਹਾਂ ਤੁਸੀਂ ਲਿਖੋਗੇ, ਤੁਸੀਂ ਇੰਟਰੋਡਕਸ਼ਨ ਵਧੀਆ ਤਰੀਕੇ ਨਾਲ ਲਿਖੋਗੇ, ਪੁਆਇੰਟ ਮੈਂਸ਼ਨ ਕਰੋਗੇ, ਐਗਜ਼ਾਮਿਨਰ ਬੈਂਡ ਦਊਗਾ। ਮੈਂ ਤੁਹਾਨੂੰ ਇੱਕ ਚੀਜ਼ ਜਾਂਦਿਆਂ ਜਾਂਦਿਆਂ ਦੱਸਦਾ, ਮੈਂ ਤਾਂ ਸਿਮਿਲਰ ਇਸ ਤਰ੍ਹਾਂ ਇੰਟਰੋਡਕਸ਼ਨ ਲਿਖ ਕੇ ਮੈਂ ਕਿਸੇ ਸੈਂਟਰ 'ਚ ਗਿਆ ਸੀ, ਮੈਂ ਚੈੱਕ ਕਰਾਇਆ ਸੀ, ਤੇ ਮੈਡਮ ਮੈਨੂੰ ਕਹਿੰਦੀ ਕਿ ਲਾਈਕ ਇਹ ਪੈਟਰਨ ਅਸੀਂ ਨਹੀਂ ਫੋਲੋ ਕਰਦੇ, ਤੁਹਾਨੂੰ ਇਹ ਫੋਲੋ ਨਹੀਂ ਕਰਨਾ ਚਾਹੀਦਾ, ਇਹਦੇ ਨਾਲ ਬੈਂਡ ਸਕੋਰ ਤੁਹਾਡੇ ਰਿਡਿਊਸ ਹੋ ਜਾਣਗੇ। ਇਸ ਤਰ੍ਹਾਂ ਨਹੀਂ ਹੁੰਦਾ ਕਦੀ ਵੀ, ਠੀਕ ਆ। ਤੇ ਫਿਰ ਉਹਦਾ ਜਿਹੜਾ ਸੀਨੀਅਰ ਹੀ ਮੈਨੂੰ ਜਾ ਕੇ ਐਸੇ ਵਿਖਾਇਆ ਕਿ ਨਹੀਂ ਮੈਂ ਰਿਸਰਚ ਕੀਤੀ, ਮੈਂ ਵੇਖਿਆ ਚੀਜ਼ ਕਿ ਇਸ ਤਰ੍ਹਾਂ ਹੁੰਦੀ, ਫਿਰ ਬੈਂਡ ਸਕੋਰ ਆਉਂਦੇ। ਉਹ ਕਹਿੰਦੇ ਸਰ ਅਸੀਂ ਮਤਲਬ ਆਪਣੇ ਸੈਂਟਰ 'ਚ ਇਸ ਤਰ੍ਹਾਂ ਨਹੀਂ ਕਰਾਉਂਦੇ, ਅਸੀਂ ਸਿਰਫ ਬੱਚਿਆਂ ਨੂੰ 6 ਜਾਂ 6.5 ਤੱਕ ਹੀ ਤਿਆਰੀ ਕਰਾਉਂਦੇ ਹਾਂ, ਕਿਉਂਕਿ ਉਹ ਬੱਚੇ ਨਹੀਂ ਸਮਝ ਪਾਉਂਦੇ ਇਸ ਚੀਜ਼ ਨੂੰ। ਇਸ ਕਰਕੇ ਮੈਂ ਤੁਹਾਨੂੰ ਇਹ ਚੀਜ਼ ਵੇਖੀ ਕਿ ਨਹੀਂ ਯਾਰ, ਜੇ ਤੁਸੀਂ ਪੈਸੇ ਪੇ ਕਰਦੇ ਪਏ ਜੇ ਕਿਸੇ ਵੀ ਇੰਸਟੀਟਿਊਟ ਦੇ ਵਿੱਚ ਜਾ ਕੇ, ਤੁਹਾਡਾ ਫਰਜ਼ ਬਣਦਾ ਉਹਨੂੰ ਪੁੱਛੋ ਕਿ ਮੈਨੂੰ ਐਕਸਪਲੇਨ ਕਰਕੇ ਦੱਸ ਕਿ ਆਹ ਪੁਆਇੰਟ ਇੱਥੇ ਕਿਉਂ ਨਹੀਂ ਮੈਨੂੰ ਮੈਂਸ਼ਨ ਕਰਾਏ, ਜਾਂ ਮੈਨੂੰ ਕਿਉਂ ਨਹੀਂ ਤੂੰ ਇਹ ਚੀਜ਼ ਪਹਿਲਾਂ ਦੱਸੀ। ਮੈਂ ਚੈਨਲ ਬਣਾਇਆ ਸਿਰਫ ਤੁਹਾਡੀਆਂ ਅੱਖਾਂ ਖੋਲਣ ਵਾਸਤੇ, ਕਿ ਅੱਖਾਂ ਤੇ ਪਰਦਾ ਪਾ ਕੇ ਤਿਆਰੀ ਨਾ ਕਰੋ, ਅੱਖਾਂ ਖੋਲ ਕੇ ਤਿਆਰੀ ਕਰੋ, ਪੈਸੇ ਪੇ ਕਰਦੇ ਪਏ ਜੇ ਤੁਸੀਂ, ਤੇ ਬੜੀ ਮਿਹਨਤ ਨਾਲ ਪੈਸੇ ਬਣਦੇ ਆ। ਸੋ ਜੇਕਰ ਇਹ ਵੀਡੀਓ ਵਧੀਆ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਇਹਦੇ BP1 BP2 ਮੈਂ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਥੋੜ੍ਹਾ ਥੋੜ੍ਹਾ ਟਾਈਮ ਬਾਅਦ ਪਾ ਕੇ ਦੱਸੂਗਾ, ਕਿਉਂਕਿ ਨਾਲ ਦੀ ਨਾਲ ਦੂਸਰੀਆਂ ਡਿਮਾਂਡਸ ਵੀ ਪੂਰੀਆਂ ਕਰਨੀਆਂ ਹੁੰਦੀਆਂ ਸਟੂਡੈਂਟ ਦੀਆਂ। ਸੋ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ, ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਅੱਜ ਤੋਂ ਇੰਟਰੋਡਕਸ਼ਨ ਲਿਖਣੀ ਇਸ ਤਰ੍ਹਾਂ ਹੀ ਸ਼ੁਰੂ ਕਰ ਦਿਓ, ਬੈਂਡ ਸਕੋਰ ਇੰਪਰੂਵ ਹੋ ਜਾਣਗੇ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਸਤਿ ਸ਼੍ਰੀ ਅਕਾਲ ਜੀ।